ਤੰਬੂ ਤਾਣ ਲੈ ਬੰਨਾ ਤੇ ਵੀਰੇ ਹੁਣ ਘਰੇ ਨਹੀਂ ਜਾਂਦੇ ਕਿਉਂ ਸਾਡੇ ਟਰੈਕਟਰ ਟੈਂਕਾਂ ਵਰਗੇ ਥੋੜੇ ਤੋਂ ਜਰੇ ਨਹੀਂ ਜਾਂਦੇ ਕਿਉਂ ਸਾਡੇ ਟਰੈਕਟਰ ਟੈਂਕਾਂ ਵਰਗੇ ਥੋੜੇ ਤੋਂ ਜਰੇ ਨਹੀਂ ਜਾਂਦੇ ਗੱਡੀਆਂ ਵਾਲੇ ਹੋ ਗਏ ਹਾਂ ਕਦੇ ਵੀ ਭੁੱਲੇ ਨਹੀਂ ਗੱਡੇ ਫੁਕਰੇ ਫਿਕਰ ਵੀ ਕਰਦੇ ਆ ਫਖਰ ਸਾਡੇ ਕਰਦੇ ਆ ਵੱਡੇ ਫੁਕਰੇ ਫਿਕਰ ਵੀ ਕਰਦੇ ਆ ਫਖਰ ਸਾਡੇ ਕਰਦੇ ਆ ਵੱਡੇ ਹੋ ਐਸਾ ਸੇਕ ਹੀ ਨਹੀਂ ਬਚਿਆ ਜਿਹਦਾ ਅਸੀਂ